अमरीका ने इमीडिएटली जी ट्रंप ने फैसला लिया है 5,25,000 एच1 वीज़ा सी जिन माइग्रेशन देंगे एक साल के 31 दिसंबर 2020 तक इन्होंने बंद करती है ना किसी ग्रीन कार्ड मिलेगा तो ना कोई अप्लाई कर सकेगा होर पहली गल जा क्यों गए एक बेहतर भविख लिए अच्छे रुजगार लिए अच्छी जीवन शैली लिए जो कोई साढ़े मुल्क कुछ तरह का कुछ है नहीं है ना इतने लॉ एंड ऑर्डर तुम बी टैक कर लो एम टैक कर लो नौकरियां नहीं है अपॉर्चुनिटी बिल्कुल नहीं हैगी तो सा 1.5 लाख करोड़ का बजट जिद इनकम है 1.5 लाख करोड़ खर्चे तो प्लस इनकम आ इनकम सा 80 to 85,000 करोड़ की हैगी 85,000 करोड़ सा इनकम के मतलब 22 to 25,000 करोड़ रुपया टोटल सा जो 25 to 30% जो पैसा है कनेडा जा रहा है चाहे आयल्स की गल करते हैं 5 लाख बच्चा आयल्स दिता हरेक साल तो 500 to 800 करोड़ की इंडस्ट्री वो हैगी अपने कल पंजाब की गल करना आयल्स की इंडस्ट्री जी 1.5 लाख बच्चा हर एक साल पेपर दिता है कि साडा किड्डा वड्डा जिहड़ा जिहड़ा आर्थिक नुकसान आ उस सूबे का हो रहा है जे 1 लाख स्टूडेंट कनेडा सामभ रहा है जे पंजाब च रह जाए तो इतने तो सिस्टम मतलब अनइंप्लॉयमेंट होर बढ़ जूगी अराजकता वर्गा माहौल हो जूगा कि 1 लाख बंदा जे नौकरी मंगू सरकार से अनइंपलॉयड होगा इतने तो किस तरह के हालात हो तादाद बढ़ती जा रही है बढ़ती जा रही है साड़ी सरकार क्यों नहीं सोच रही कि सरकार दिखता नहीं पे क्यों जा रही बच्चे क्यों जा रहे हैं असं रोज़गार असी उचित प्रबंध करिए रोज़गार वधाइए अच्छी इतने वो जो माहौल लीए लोगों रहने भी ये चीज़ जो अज कैनेडा कर रहा है कल 5 साल बाद 4 साल बाद कैनेडा नहीं करता फिर साढ़े को दूसरा रस्ता की है ये गल साडे विचार वाली है जे पंजाब का नौजवान कनेडा जाके सैटल हो रहा है विआह भी उत्थे हो रहे हैं उत्थी नैक्सट जनरेशन भी उत्थी है तो इधर वाली बहुत सारे लोग कहते हैं कि जमीन जायदादा बेच के हूँ वो पीढ़ी उधर सैटल हो जूगी आऊगी नहीं पंजाब बहुत घट देखो भी कि यूथ जा रहा किसी भी देश की नींव अपने मजबूत की गल करिए ना तो वो एक उस देश की युवा होंगी है शायद साढ़े पॉलिटिशियन को समझ लेना चाहिए कि जोड़ा लुट लुट के खा रहे हैं वो पंजाब पंजाब ही नहीं रहना है आने वाले समय सत श्रीकाल जी मैं हाँ रणबीर सिंह राणा तो अमेरिका के वलों H1B वीज़ा जोड़ा डोनल्ड ट्रंप ने राष्ट्रपति ने उन्होंने वलों बैन कर दिता गया 31 दिसंबर 2020 तक कोई भी ग्रीन कार्ड किसी नहीं मिलेगा ना ही एंट्री होगी जोड़े बाहर तो लोग ने पर वड्डी गल भी है कि रिसेशन तो बचण के लिए अमेरिका सरकार कह रही है कि फैसला लिया दूजे पासे कनेडा सरकार कह रही है कि असी वर्क वीज़ा खोल रहे हैं क्योंकि इस पेंडेमिक दे विचों निकलने लिए इकोनमी ते जो असर है उस जे वर्क वीज़ा बढ़ेगा तो फायदा होएगा इसे ते गलबात करांगे क्योंकि स्टूडेंट्स बहुत जाते हैं कनेडा पंजाब तो देश तो होर बहुत सारे जेडे स्किल्ड वर्कर ने अनस्किल्ड वर्कर ने वो भी जाते हैं इसे ते गलबात करने के लिए साडे नाल राजदीप बेनीपाल चीफ एडिटर मौजूद ने राजदीप जी पिछले कुछ दिनों तो एक चर्चा चल रही थी सोशल मीडिया से भी कि LMIA कनेडा सरकार बंद कर जा रही है कि किन्नी कु सच्चाई है इस गल दे विच कि कुछ सामने आया हुण तक रणवीर इस तरह असं जो ये मुद्दा विचार रहे हैं जबकि साढ़े देश का अपना मुद्दा नहीं है उत्थे नौकरी मिल रही नहीं मिल रही साडा विचारन का कारण यह है कि असं बहुत ज़्यादा उहदे उपर डिपेंडेंट हाँ साडा जिहड़ा पंजाब का भविख है वो असी कनेडा च मानते हाँ चाहे साडे पेरेंट्स ने चाहे साडे बच्चे ने जब पंजाब यूनिवर्सिटी ने एक पंजाबी यूनिवर्सिटी ने सर्वे किया आया कि प्लस टू तो पास कर पास आउट करने तो बाद 75% बच्चे ये चाहते भी अभी कैनेडा माइग्रेट हो जाइए तो 90% पेरेंट्स चाहते हैं साढ़े बच्चे कैनेडा चले जाए मतलब साडा विचार का जो मुद्दा है बहुत मतलब साड़ी जड़ा ने और डूंगी तरह कनेडा ने जुड़िया हुई हूँ अमरीका ने इमीडिएटली जी ट्रंप ने फैसला लिया है 5,25,000 H1 वीज़ा सी जिन्हों माइग्रेशन देंगे एक साल के 31 दिसंबर 2020 तक इन्होंने बंद करती है ना किसी ग्रीन कार्ड मिलेगा तो ना कोई अप्लाई कर सकेगा होर हूँ वह प्रभाव हूँ देखो जो पंजाब का लोगों का ध्यान कनेडा वाल रहा है तो यह भी गल्लां उठी भी इतने भी स्टूडेंट जा रहा नहीं जा रहा वर्क परमिट की गल उठी कनेडा की भी कनेडा सरकार बंद कर जा रही है भी कनेडा सरकार बारे नवे कानून लेके आ रही है रोक जो हमें शंका सी शंका से अभी ता ही विचार लगे हैं क्योंकि डॉक्यूमेंट्री हम साढ़े को आई है भी कनेडियन सरकार ने गल कहती है उत्थे दे जिहड़े मिस्टर है मार्को जिहड़े इमीग्रेशन मिनिस्टर ने उन्होंने बयान दिता भी असी वेलकम करते हैं भी चाहे अमेरिकन जिहड़े वर्करस ने है स्किल्ड वर्करस ने वो भी कैनेडा आ सकते हैं उन्होंने जिहड़ी अमेरिका कैनेडा में ना 13 प्रोविंस है PNP प्रोग्राम जो उन्होंने अधिकार आ भी किन इमीग्रेशन देनी है नहीं तेरह च आउट ऑफ 13 12 हजे PNP प्रोग्राम ओपन ने कैनेडा च जा सकते हैं हाँ ये चर्चा जरूर उठी सी
भी इस तरह वर्क परमिट बंद किया जाऊगा भी उत्थे बेरोजगारी बहुत ज्यादा फैल गई हैगी है भी ओ पहली पहल इन्हां नूं दित्ती जाऊगी जिहड़े मार्को ने हुणे ट्वीट भी कीता कि उन्होंने ट्वीट कीता ते उहदे च उन्होंने यही गल कही है भी असीं वेलकम करदे आं असीं इस तरह की महामारी दे विच भी इस समय के दौरान भी असीं जिहड़े स्किल्ड वर्कर रहे आं कनेडा दे लई भी उहदा असीं वेलकम करदे आं कनेडा नूं फायदा होएगा उहदे नाल सानूं मतलब कनेडा नूं इक अपने हुनरमंद लोकां दी जरूरत हैगी है जी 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 मतलब उत्ते इक चीज क्लियर होगी कनेडा च हजे फिलहाल इस तरह की कोई चीज नहीं हैगी ते जिहड़ा हां जिहड़ा फैडरल सिस्टम दे विच सीगा ਜਿਹੜਾ ਐਕਸਪ੍ਰੈਸ ਐਂਟਰੀ ਸੀਗੀ ਉਹ ਫਿਲਹਾਲ ਜਿਹੜਾ ਜਿਹੜਾ ਇਹਨਾਂ ਦਾ ਨਿਕਲਦਾ ਹੈਗਾ ਡਰੋ ਕੱਢਦੇ ਆ ਉਹ ਫਿਲਹਾਲ ਹੋਲਡ ਹੈ ਪਰ ਜਿਹੜੇ ਪੀ ਐਨ ਪੀ ਦੇ ਵਿੱਚ ਪ੍ਰੋਵਿੰਸ ਦੇ ਵਿੱਚ ਹੈਗਾ ਉਹ ਉਹਨਾਂ ਨੇ ਹੋਲਡ ਨਹੀਂ ਕੀਤੇ ਹੈ ਡਰੋਜ਼ ਉਹ ਨਿਕਲ ਰਹੇ ਨੇ ਹਜੇ ਇਹ ਠੀਕ ਹੈ ਕਿ ਹਜੇ ਇੰਟਰਨੈਸ਼ਨਲ ਫਲਾਈਟਸ ਬੰਦ ਨੇ ਹਜੇ ਕੋਈ ਜਾ ਨਹੀਂ ਸਕਦਾ ਜਦੋਂ ਖੁੱਲਣਗੀਆਂ ਉਸ ਤੋਂ ਬਾਅਦ ਇਹ ਚੀਜ਼ਾਂ ਸਟਾਰਟ ਹੋਣਗੀਆਂ ਜਿਹੜੀ ਅਫੀਸ਼ੀਅਲ ਹੈਗੀ 30 ਹਿੰਦੁਸਤਾਨ ਤੋਂ ਕੈਨੇਡਾ ਜਾਣ ਵਾਸਤੇ ਜਿਹੜੀ ਅਫੀਸ਼ੀਅਲ ਇਹਨਾਂ ਨੇ 30 ਜੁਲਾਈ ਤੱਕ ਕੈਨੇਡਾ ਸਰਕਾਰ ਨੇ ਮਨਾ ਕੀਤਾ ਹੋਇਆ ਵੀ ਕੋਈ ਇੰਟਰਨੈਸ਼ਨਲ ਫਲਾਈਟ ਨਹੀਂ ਜਾਊਗੀ ਬਾਕੀ ਇਹ ਸਭ ਕੁਝ ਡਿਪੈਂਡ ਕਰਦਾ ਹੈਗਾ ਸਟੂਡੈਂਟ ਦਾ ਭਵਿੱਖ ਦੀ ਗੱਲ ਕਰਦੇ ਉਹ ਸਰਕਾਰ ਕਹਿੰਦੇ ਵਿਚਾਰ ਰਹੀ ਹੈ ਹਜੇ ਸਟੂਡੈਂਟ ਦਾ ਕਿਸ ਤਰ੍ਹਾਂ ਹੋਊਗਾ ਅਫੀਸ਼ੀਅਲ ਇਹਨਾਂ ਨੇ ਸਤੰਬਰ ਇਨਟੇਕ ਕਹਿਤਾ ਹੈਗਾ ਇੱਕ ਦੋ ਸਾਡੇ ਜਾਣਕਾਰ ਬੰਦੇ ਹੈਗੇ ਸੀ ਉਹਨਾਂ ਨੂੰ ਪਤਾ ਕੀਤਾ ਹੈਗਾ ਵੀ ਸਤੰਬਰ ਇਨਟੇਕ ਤੁਸੀਂ ਨਹੀਂ ਲੈਣਾ ਹੈ ਪੰਜਾਬ ਦੇ ਵਿੱਚੋਂ ਬਾਕੀ ਹੁਣ ਜੋ ਇਮੀਗ੍ਰੇਸ਼ਨ ਜਿਹੜੇ ਸਲਾਹਕਾਰ ਲੋਕਾਂ ਨੂੰ ਦੱਸ ਰਹੇ ਨੇ ਜਾਂ ਕਹਿ ਰਹੇ ਨੇ ਪਰ ਇਹਨਾਂ ਨੇ ਸਤੰਬਰ ਇਨਟੇਕ ਨਹੀਂ ਲੈਣਾ ਕੈਨੇਡਾ ਨੇ ਇੱਕ ਚੀਜ਼ ਕਲੀਅਰ ਕਰਤੀ ਹੈਗੀ ਮਤਲਬ ਇਹ ਹੋ ਸਕਦਾ ਫਿਰ ਸਤੰਬਰ ਤੋਂ ਬਾਅਦ ਫੈਬ ਵਾਲਾ ਜਿਹੜਾ ਆਊਗਾ ਨੈਕਸਟ ਈਅਰ ਜਨਵਰੀ ਜਾਂ ਫੈਬ ਜਿਹੜਾ ਹੋਊਗਾ ਉਹਦੇ ਵਿੱਚ ਇਹ ਕੰਸੀਡਰ ਕਰਨਗੇ ਕਿਸ ਤਰ੍ਹਾਂ ਦੀ ਬਿਮਾਰੀ ਦੀ ਜਿਹੜੀ ਫੈਲਾਅ ਵੱਧਦਾ ਹੈਗਾ ਕਿਸ ਤਰ੍ਹਾਂ ਹਿੰਦੁਸਤਾਨ ਦੇ ਹਾਲਾਤ ਨੇ ਕਿਸ ਤਰ੍ਹਾਂ ਕੈਨੇਡਾ ਦੇ ਹਾਲਾਤ ਨੇ ਉਹ ਸਭ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਫੈਸਲਾ ਲਊਗੀ ਸਰਕਾਰ ਅੱਛਾ ਇਹਦੇ ਵਿੱਚ ਨਾਲ ਹੀ ਜੁੜਿਆ ਹੋਇਆ ਸਵਾਲ ਹੈ ਕਿ ਇੱਕ ਤਾਂ ਕਿਉਂਕਿ ਤੁਸੀਂ ਆਪ ਹੀ ਦੱਸਿਆ ਜਾਂ ਡਾਟੇ ਵੀ ਇਹੀ ਕਹਿੰਦੇ ਨੇ ਜਿਹੜੇ ਸਰਵੇ ਹੋਏ ਨੇ ਇਹੀ ਕਹਿੰਦੇ ਨੇ ਕਿ 75% ਸਟੂਡੈਂਟ ਚਾਹੁੰਦੇ ਨੇ 80-90% ਪੇਰੈਂਟਸ ਚਾਹੁੰਦੇ ਨੇ ਹੁਣ ਇਹ ਸਾਲ ਤਾਂ ਹਜੇ ਜਾ ਨਹੀਂ ਹੋ ਰਿਹਾ ਹੈਗਾ ਪਰ 100,000 ਤੋਂ ਵੱਧ ਸਟੂਡੈਂਟ ਜਾਂਦਾ ਹੈ ਜਿਹੜਾ ਪੰਜਾਬ ਦਾ ਉਹ ਕੈਨੇਡਾ ਜਾਂਦਾ ਰਣਵੀਰ 2004 ਦੇ ਵਿੱਚ 22-25 ਦਾ ਸਟੂਡੈਂਟ ਜਾਂਦਾ ਸੀ ਕੈਨੇਡਾ 2004 'ਚ ਫਿਰ ਇਹ ਜਿਹੜਾ ਰੁਝਾਨ ਵੱਧ ਗਿਆ 2012 ਤੋਂ ਜ਼ਿਆਦਾ ਆ ਕੇ 10 ਤੋਂ ਸ਼ੁਰੂ ਹੋਇਆ 12 'ਚ ਇਹ ਮਤਲਬ ਨੋਟਿਸ 'ਚ ਆ ਗਿਆ ਵੀ ਹਾਂ ਕੈਨੇਡਾ ਸਟੂਡੈਂਟ ਜਾ ਰਹੇ ਹੈਗੇ ਆ ਦੇਖੋ ਕੈਨੇਡਾ ਜਾਣਾ ਪਹਿਲੀ ਗੱਲ ਜਾ ਕਿਉਂ ਰਹੇ ਨੇ ਜੀ ਇੱਕ ਬਿਹਤਰ ਭਵਿੱਖ ਲਈ ਅੱਛੇ ਰੁਜ਼ਗਾਰ ਲਈ ਅੱਛੀ ਜੀਵਨ ਸ਼ੈਲੀ ਲਈ ਜੇ ਕੋਈ ਸਾਡੇ ਮੁਲਕ 'ਚ ਕੁਛ ਇਸ ਤਰ੍ਹਾਂ ਦਾ ਕੁਛ ਹੈ ਨਹੀਂ ਹੈਗਾ ਨਾ ਇੱਥੇ ਲਾਅ ਐਂਡ ਆਰਡਰ ਤੁਸੀਂ ਬੀ ਟੈਕ ਕਰ ਲਓ ਐਮ ਟੈਕ ਕਰ ਲਓ ਨੌਕਰੀਆਂ ਨਹੀਂ ਹੈਗੀ ਅਪਰਚੁਨਿਟੀ ਬਿਲਕੁਲ ਨਹੀਂ ਹੈਗੀ ਅਤੇ ਕੋਈ ਇੱਥੇ ਲਾਅ ਐਂਡ ਆਰਡਰ ਨਹੀਂ ਹੈ ਸਾਡੇ ਸੂਬੇ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਕੀ ਹਾਲਾਤ ਨੇ ਇੱਕ ਚੰਗੇ ਜੀਵਨ ਦੀ ਤਲਾਸ਼ ਦੇ ਵਿੱਚ ਹਰ ਬੱਚਾ ਉੱਥੇ ਜਾ ਰਿਹਾ ਹੈਗਾ ਉਹਦੇ ਪੇਰੈਂਟਸ ਨੂੰ ਵੀ ਪਤਾ ਵੀ ਜੇ ਸਾਡਾ ਬੱਚਾ ਸੈਟਲ ਹੋ ਗਿਆ ਤਾਂ ਸਾਡਾ ਵੀ ਭਵਿੱਖ ਅੱਗੇ ਜਿਹੜਾ ਹੈ ਬੁਢਾਪਾ ਹੈਗਾ ਸ਼ਾਇਦ ਕੁਛ ਅੱਛਾ ਨਿਕਲ ਸਕਦਾ ਹੈਗਾ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਨਸ਼ਿਆਂ ਤੋਂ ਬਚ ਜਾਣਗੇ 2014 ਦੇ ਵਿੱਚ ਇਹਦਾ ਅੰਕੜਾ ਵਧਿਆ ਇਹ ਜਾ ਕੇ ਆ ਗਿਆ 60-70 ਹਜ਼ਾਰ ਸਟੂਡੈਂਟ 'ਤੇ ਜੀ ਅਸਲੀ ਜਿਹੜਾ ਅਸੀਂ ਕਹਿੰਦੇ ਉਛਾਲ ਆਇਆ 2016-17 ਤੋਂ ਅਤੇ 2018 ਦਾ ਜਦ ਗੌਰਮੈਂਟ ਆਫ ਇੰਡੀਆ ਨੇ ਡਾਟਾ 18-19 ਦਾ ਡਾਟਾ ਦਿੱਤਾ 1,72,000 ਬੱਚਾ ਗਿਆ ਕੈਨੇਡਾ ਜਿਹਦੇ ਵਿੱਚ ਲੱਖ ਦੇ ਲਗਭਗ ਇਕੱਲਾ ਪੰਜਾਬ ਤੋਂ ਗਿਆ ਹੈਗਾ ਪੰਜਾਬ ਦੇ ਖਜ਼ਾਨਾ ਮੰਤਰੀ ਵਿੱਤ ਮੰਤਰੀ ਸਾਹਿਬ ਨਾਲ ਮਨਪ੍ਰੀਤ ਬਾਦਲ ਸਾਹਿਬ ਨੇ ਬਿਆਨ ਦਿੱਤਾ ਸੀ ਵੀ ਹਰ ਸਾਲ ਅਸੀਂ 24,000 ਕਰੋੜ ਸਾਡਾ ਬੱਚਾ ਬਾਹਰ ਜਾ ਰਿਹਾ 20 ਲੱਖ ਦੀ ਐਵਰੇਜ ਆਉਂਦੀ ਹੈ ਤੁਹਾਡੇ ਕੋਲ 1,00,000 ਸਟੂਡੈਂਟ ਆ ਤਾਂ ਤੁਸੀਂ ਦੇਖ ਲਓ ਸਾਡਾ 20,000 ਕਰੋੜ ਹੋ ਗਿਆ ਯਾਨੀ 35-40,000 ਕਰੋੜ ਜਿਹੜਾ ਰੁਪਈਆ ਹੈਗਾ ਪਿਛਲੇ ਸਾਲ ਸਾਡੇ ਪੂਰੇ ਹਿੰਦੁਸਤਾਨ ਦਾ ਕੈਨੇਡਾ ਵੱਲੋਂ ਕੈਨੇਡਾ ਕੋ ਗਿਆ ਹੈਗਾ ਅੱਛਾ ਜੇ ਹੁਣ ਪੰਜਾਬ ਦੀ ਗੱਲ ਕਰਦੇ ਹਾਂ ਪੰਜਾਬ ਦੀ ਗੱਲ ਸਾਡਾ ਤੁਸੀਂ ਦੇਖੋ ਸਾਡਾ 1.5 ਲੱਖ ਕਰੋੜ ਦਾ ਬਜਟ ਆ ਜੀ ਜਿਹਦੇ ਵਿੱਚ ਸਾਡੀ ਇਨਕਮ ਹੈ 1.5 ਲੱਖ ਕਰੋੜ ਦੇ ਵਿੱਚ ਖਰਚੇ ਅਤੇ ਪਲੱਸ ਇਨਕਮ ਆ ਇਨਕਮ ਸਾਡੀ 80-85,000 ਕਰੋੜ ਦੀ ਹੈਗੀ ਹੈ 85,000 ਕਰੋੜ ਸਾਡੀ ਇਨਕਮ ਦੇ ਵਿੱਚੋਂ ਮਤਲਬ 22-25,000 ਕਰੋੜ ਰੁਪਈਆ ਟੋਟਲ ਸਾਡਾ ਜਿਹੜਾ 25-30% ਜਿਹੜਾ ਪੈਸਾ ਹੈਗਾ ਉਹ ਕੈਨੇਡਾ ਜਾ ਰਿਹਾ ਹੈਗਾ ਮਤਲਬ ਬਹੁਤ ਵੱਡਾ ਅਮਾਊਂਟ ਆ ਚਾਹੇ ਆਇਲਸ ਦੀ ਗੱਲ ਕਰਦੇ ਹਾਂ 5 ਲੱਖ ਵਿੱਚ ਆਇਲਸ ਦਿੰਦਾ ਹਰੇਕ ਸਾਲ ਅਤੇ 500-800 ਕਰੋੜ ਦੀ ਇੰਡਸਟਰੀ ਉਹ ਹੈਗੀ ਆ ਜੇ ਆਪਣੇ ਇਕੱਲੇ ਪੰਜਾਬ ਦੀ ਗੱਲ ਕਰਦਾ ਆਇਲਸ ਦੀ ਇੰਡਸਟਰੀ ਜਿਹੜੀ ਹੈ 1.5 ਲੱਖ ਬੱਚਾ ਹਰੇਕ ਸਾਲ ਪੇਪਰ ਦਿੰਦਾ ਹੈਗਾ ਵੀ ਸਾਡਾ ਕਿੱਡਾ ਵੱਡਾ ਜਿਹੜਾ ਆਰਥਿਕ ਨੁਕਸਾਨ ਆ ਉਹ ਸੂਬੇ ਦਾ ਹੋ ਰਿਹਾ ਹੈਗਾ ਮਤਲਬ ਉਹਦੇ ਰੋਕਣ ਲਈ ਸਰਕਾਰ ਵੱਲੋਂ ਕੋਈ ਮਤਲਬ ਨਾ ਸੋਚਿਆ ਗਿਆ ਹੈਗਾ ਵੀ ਕਿਉਂ ਇਹ ਨੁਕਸਾਨ ਹੋ ਰਿਹਾ ਅਸੀਂ ਰੋਕਣ ਰੋਕਥਾਮ ਲਈ ਅਸੀਂ ਅੱਛੀ ਪਰ ਅੱਜ ਦੇ ਵਿੱਚ ਲੱਗਦਾ ਨਹੀਂ ਕਿ ਜੇ ਫਿਰ ਨੌਜਵਾਨਾਂ ਨੂੰ ਨੌਕਰੀ ਤਾਂ ਪੰਜਾਬ 'ਚ ਪਹਿਲਾਂ ਹੀ ਨਹੀਂ ਮਿਲ ਰਹੀ ਹੈਗੀ ਜੇ 1,00,000 ਸਟੂਡੈਂਟ ਨੂੰ ਕੈਨੇਡਾ ਸਾਂਭ ਰਿਹਾ ਜੇ ਪੰਜਾਬ 'ਚ ਰਹਿ ਜਾਣ ਤਾਂ ਇੱਥੇ ਤਾਂ ਸਿਸਟਮ ਮਤਲਬ ਅਨਇੰਪਲਾਇਮੈਂਟ ਹੋਰ ਵੱਧ ਜੂਗੀ ਅਰਾਜਕਤਾ ਵਰਗਾ ਮਾਹੌਲ ਹੋਜੂਗਾ ਕਿ 1,00,000 ਬੰਦਾ ਜੇ ਨੌਕਰੀ ਮੰਗੂ ਸਰਕਾਰ 'ਤੇ ਅਨਇੰਪਲਾਇਡ ਹੋਊਗਾ ਇੱਥੇ ਤਾਂ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਮੈਂ ਇੱਕ ਇਹ ਸੋਚਦਾ ਵੀ ਅੱਜ ਚਲੋ ਕੈਨੇਡਾ ਬੱਚਾ ਜਾ ਰਿਹਾ ਇਹ ਸਾਡੀ ਖੁਸ਼ਕਿਸਮਤੀ ਹੈ ਵੀ ਕੈਨੇਡਾ ਸਰਕਾਰ ਸਾਡੇ ਬੱਚਿਆਂ ਨੂੰ ਸਾਡੇ ਜਿਹੜੇ ਬਜ਼ੁਰਗ ਲੋਕ ਨੇ ਉਹਨਾਂ ਨੂੰ ਇੱਕ ਉੱਥੇ ਵਸੇਬਾ ਕਰਨ ਦਾ ਮੌਕਾ ਵਧੀਆ ਮੌਕਾ ਦੇ ਰਹੀ ਹੈਗੀ ਹੈ ਸਾਡੀ ਆਰਥਿਕਤਾ ਲਈ ਵੀ ਚਲੋ ਠੀਕ ਹੈਗਾ ਜਦੋਂ ਬੱਚਾ ਇੱਥੇ ਆਉਂਦਾ ਇੱਥੇ ਸਾਰੀ ਸਾਡੇ ਜਿਹੜਾ ਪੰਜਾਬ ਦੀ ਇਕੋਨਮੀ ਆ ਜਾਂ ਖੇਤੀਬਾੜੀ ਉੱਪਰ ਜਾਂ ਜਿਹੜਾ ਬਾਹਰੋਂ ਮੈਰਿਜਸ ਹੁੰਦੀਆਂ ਨੇ ਉਹਦੇ ਨਾਲ ਸਾਰੀ ਇਕੋਨਮੀ ਚੱਲਦੀ ਹੈਗੀ ਆ ਸਰਕਾਰ ਨੇ ਕੋਈ ਉਚਿਤ ਦੇਖੋ ਸੋਚਿਆ ਨਹੀਂ ਵੀ ਇਹ ਭਵਿੱਖ ਸਾਡੇ ਦੇਸ਼ ਦਾ ਕੀ ਹੋਏਗਾ ਇੱਕ ਅੱਛੇ ਭਵਿੱਖ ਦੀ ਭਾਲ 'ਚ ਜਾਣ ਦਾ ਹੱਕ ਆ ਉਹਨਾਂ ਨੂੰ ਮੈਂ ਕਹਿੰਦਾ ਜਾਣਾ ਵੀ ਚਾਹੀਦਾ ਹੈਗਾ ਸਾਨੂੰ ਧੰਨਵਾਦੀ ਵੀ ਹੋਣਾ ਚਾਹੀਦਾ ਕੈਨੇਡਾ ਦਾ ਗੌਰਮੈਂਟ ਦਾ ਵੀ ਸਾਡੇ ਬੱਚਿਆਂ ਨੂੰ ਉਹ ਕੇਅਰ ਟੇਕ ਕਰ ਰਹੀ ਆ ਉਹਨਾਂ ਉੱਥੇ ਪੱਕੇ ਵਸਿੰਦੇ ਬਣਨ ਦਾ ਮੌਕਾ ਦੇ ਰਹੀ ਹੈਗੀ ਹੈ
पर तुसी देखो भी जो तादाद वधदी जा रही है वधदी जा रही है साडी सरकारां क्यों नहीं सोचदियां कि सरकारां नूं दिखदा नहीं पिया क्यों जा रही हैं बच्चे क्यों जा रहे हैं असीं रोज़गार असीं उचित प्रबंध करिए असीं रोज़गार वधाइए अच्छी इत्थे उह जिहा माहौल लईए लोकां नूं रहिण दा भी ये चीज़ जो अज कैनेडा कर रहा है कल पांच साल बाद चार साल बाद कैनेडा नहीं करता फिर साढ़े को दूसरा रस्ता की है ये गल साडे विचार प्रणाली हैगी। अच्छा हुण करोना वायरस की बीमारी फैली तो कैनेडा सरकार ने स्टूडेंट्स नूं भी बेनीफिट दिता जो 2000 डॉलर की किश्त दिती है वो स्टूडेंट्स नूं भी दिती बन के देखो वो मुल्कां दे विच सब लोगों का इतने भजन का कारण यही है उत्थे तुहानूं समाजिक सुरक्षा हैगी है ਤੁਹਾਨੂੰ ਸਾਹਮਣੇ ਵਾਲੀ ਤੁਹਾਡੀ ਸਰਕਾਰ ਹੈ ਜੇ ਟੈਕਸ ਦਿੰਦੇ ਹੋ ਤਾਂ ਸਰਕਾਰ ਉਹਦੀ ਤੁਹਾਨੂੰ ਫੈਸਿਲਿਟੀ ਦਿੰਦੀ ਹੈ ਤੁਹਾਨੂੰ ਆਰਥਿਕ ਮਦਦ ਦਿੰਦੀ ਹੈ ਸਰਕਾਰ ਤੁਹਾਨੂੰ ਸਮਾਜਿਕ ਸੁਰੱਖਿਆ ਜਿਹਨੂੰ ਅਸੀਂ ਸੋਸ਼ਲ ਸਿਕਿਉਰਿਟੀ ਕਹਿੰਦੇ ਹਾਂ ਸਾਡੇ ਸੋਸ਼ਲ ਸਿਕਿਉਰਿਟੀ ਨਾਲ ਕੋਈ ਚੀਜ਼ ਨਹੀਂ ਹੈ ਇੱਥੇ ਅਸੀਂ ਦੇਖਦੇ ਹਰ ਬੰਦਾ ਆਪਣੇ ਦਮ 'ਤੇ ਹੀ ਆਪਣੀ ਜ਼ਿੰਦਗੀ ਸਰਵਾਈਵ ਕਰ ਰਿਹਾ ਹੈ ਆਪਣੀ ਜ਼ਿੰਦਗੀ ਨੂੰ ਆਪਣੇ ਦਮ 'ਤੇ ਅੱਗੇ ਲੰਘਾ ਰਿਹਾ ਹੈ। ਅੱਛਾ ਇਹਦੇ ਨਾਲ ਹੁਣ ਖਤਰਾ ਕੀ ਹੈ ਜੇ ਆਪਾਂ ਜੇ ਪੰਜਾਬ ਦਾ ਨੌਜਵਾਨ ਕੈਨੇਡਾ ਜਾ ਕੇ ਸੈਟਲ ਹੋ ਰਿਹਾ ਵਿਆਹ ਵੀ ਉੱਥੇ ਹੋ ਰਹੇ ਨੇ ਉੱਥੇ ਨੈਕਸਟ ਜਨਰੇਸ਼ਨ ਵੀ ਉੱਥੇ ਹੈ ਅਤੇ ਇੱਧਰ ਵਾਲੀਆਂ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਜ਼ਮੀਨਾਂ ਜਾਇਦਾਦਾਂ ਵੇਚ ਕੇ ਹੁਣ ਉਹ ਪੀੜ੍ਹੀ ਉੱਧਰ ਸੈਟਲ ਹੋ ਜੂਗੀ ਆਊਗੀ ਨਹੀਂ ਪੰਜਾਬ 'ਚ ਬਹੁਤ ਘੱਟ। ਦੇਖੋ ਵੀ ਕਿੰਨਾ ਯੂਥ ਜਾ ਰਿਹਾ ਸਾਡਾ ਕਿਸੇ ਵੀ ਦੇਸ਼ ਦੀ ਨੀਂਹ ਆਪਾਂ ਮਜ਼ਬੂਤ ਦੀ ਗੱਲ ਕਰੀਏ ਨਾ ਤਾਂ ਉਹ ਇੱਕ ਉਸ ਦੇਸ਼ ਦੇ ਯੁਵਾ ਨਾਲ ਹੁੰਦੀ ਹੈਗੀ ਆ ਕਿਉਂਕਿ ਯੁਵਾ ਹੀ ਕੰਮ ਕਰ ਸਕਦਾ ਉਹਦੇ 'ਚ ਇੱਕ ਜੋਸ਼ ਹੁੰਦਾ ਹੈਗਾ ਅਤੇ ਉਹੀ ਦੇਸ਼ ਦੀ ਨੀਂਹ ਨੂੰ ਮਜ਼ਬੂਤ ਕਰਦਾ ਹੈਗਾ। ਹੁਣ ਸਾਡੇ ਬੱਚੇ ਬਾਹਰ ਜਾ ਰਹੇ ਹੈਗੇ ਆ ਅਤੇ ਸਾਡੇ ਸੂਬੇ ਲਈ ਇਹਦਾ ਕੀ ਨੁਕਸਾਨ ਹੈਗਾ ਮਤਲਬ ਇਸ ਚੀਜ਼ ਦੇ ਰਿਜ਼ਲਟ ਜਿਹੜੇ ਨਤੀਜੇ ਆਉਣਗੇ ਬੜੇ ਭਿਆਨਕ ਆਉਣਗੇ ਪਰ ਉਹ ਸਮਾਂ ਲੱਗੇਗਾ ਹਜੇ ਉਹ ਸਮਾਂ ਲੱਗੇਗਾ ਪਰ ਇਹ ਚੀਜ਼ ਪਰ ਸਰਕਾਰ ਨੂੰ ਜ਼ਰੂਰ ਵਚਣਾ ਚਾਹੀਦਾ ਹੈਗਾ ਵੀ ਇਹ ਇਹਦਾ ਸਹੀ ਹੱਲ ਕੀ ਹੋਣਾ ਚਾਹੀਦਾ ਹੈਗਾ। ਦੁਆਬੇ ਵੱਲ ਤਾਂ ਅਸੀਂ ਦੇਖਦੇ ਹਾਂ ਕਿ ਕੋਠੀਆਂ ਵੇਲੀਆਂ ਪੰਜਾਬ ਇੱਥੇ ਮਾਈਗ੍ਰੇਸ਼ਨ ਕੀ ਨਹੀਂ ਹੋਣ ਲੱਗੀ ਯੂਪੀ ਬਿਹਾਰ ਦੇ ਸਾਰੇ ਅਸੀਂ ਇੱਥੋਂ ਜਾ ਰਹੇ ਹਾਂ ਅਸੀਂ ਇੱਥੋਂ ਪ੍ਰਵਾਸ ਕਰ ਰਹੇ ਹਾਂ ਅਤੇ ਉਹ ਆਪਣੇ ਦੂਜੇ ਸੂਬੇ 'ਚ ਇੱਥੇ ਪ੍ਰਵਾਸ ਕਰ ਰਹੇ ਨੇ। ਲੁਧਿਆਣੇ ਦੀ ਦੇਖ ਲਓ ਤੁਸੀਂ ਆਬਾਦੀ ਦਾ 40% 30-40% ਸਾਰੇ ਪ੍ਰਵਾਸੀ ਲੋਕ ਨੇ ਅਤੇ ਅਸੀਂ ਲੋਕ ਇੱਥੋਂ ਮਾਈਗ੍ਰੇਟ ਕਰੀ ਜਾ ਰਹੇ ਹਾਂ ਸਾਨੂੰ ਨਹੀਂ ਇੱਥੇ ਮੌਕਾ ਅੱਛਾ ਮਿਲਦਾ ਪਿਆ ਅੱਛੀ ਜੀਵਨ ਸ਼ੈਲੀ ਨਹੀਂ ਮਿਲਦੀ ਅਸੀਂ ਤਾਂ ਜਾ ਰਹੇ ਹੈਗੇ ਹਾਂ ਪਰ ਸਰਕਾਰ ਲਈ ਮੈਂ ਇਹ ਸੋਚਦਾ ਵੀ ਕੋਈ ਉਹਨਾਂ ਦੇ ਸਿਰ 'ਤੇ ਕੋਈ ਜੂਨ ਨਹੀਂ ਅੱਜ ਤੱਕ ਰਹੇਗੀ ਵੀ ਇਹਦਾ ਕੋਈ ਅਸੀਂ ਸਾਰਥਕ ਹੱਲ ਤਾਂ ਲੱਭੀਏ ਵੀ ਇੱਦਾਂ ਕਿਉਂ ਹੋ ਰਿਹਾ ਹੈ। ਅੱਛਾ ਤੁਹਾਨੂੰ ਕੀ ਲੱਗਦਾ ਕਿ ਜੇ ਸਟੂਡੈਂਟਸ ਜਾ ਰਹੇ ਨੇ ਪੰਜਾਬ ਦੇ ਹਿੱਤ 'ਚ ਹੈ ਜਾਂ ਪੰਜਾਬ ਦੇ ਸਰਕਾਰ ਦੇ ਹਿੱਤ 'ਚ ਹੈ ਜਾਂ ਕਿਵੇਂ ਲੱਗਦਾ? ਦੇਖੋ ਸਟੂਡੈਂਟ ਇੱਥੋਂ ਜਾ ਰਹੇ ਨੇ ਮੈਂ ਸੋਚਦਾ ਵੀ ਪੰਜਾਬ ਦੇ ਯੂਥ ਦੇ ਪੰਜਾਬ ਦੇ ਲੋਕਾਂ ਦੇ ਇਹ ਮੈਂ ਹਿੱਤ 'ਚ ਹੈਗਾ ਹੈ ਇੱਥੇ ਕੀ ਕਰਨਗੇ ਉਹ ਇੱਥੇ ਤਾਂ ਇਹਨਾਂ ਨੂੰ ਕੋਈ ਅਪਰਚੁਨਿਟੀ ਦੇਣੀ ਨਹੀਂ ਇੱਥੇ ਤਾਂ ਕੋਈ ਕੁਛ ਲੱਗਦਾ ਵੀ ਕੋਈ ਸੁਧਾਰ ਹੋ ਰਹੇ ਨੇ ਕਿਸ ਤਰ੍ਹਾਂ ਦੇ ਜੇ ਉਹੀ ਜੇ ਨਾ ਜਾਣ ਤਾਂ ਉਹ ਇੱਥੇ ਕੀ ਕਰਨਗੇ ਫਿਰ ਉਹ ਮੈਂ ਇਹ ਮੰਨਦਾ ਵੀ ਇੱਕ ਚੰਗੀ ਅਪਰਚੁਨਿਟੀ ਹੈ ਅਤੇ ਜਿਹੜੇ ਸਾਡਾ ਜਿਹੜਾ ਯੂਥ ਹੈ ਜਾਂ ਜਿਹੜੇ ਲੋਕਾਂ ਨੂੰ ਨਵੀਂ ਅਪਰਚੁਨਿਟੀ ਮਿਲਦੀ ਹੈ ਮੌਕਾ ਮਿਲਦਾ ਪਿਆ ਇੱਕ ਚੰਗੀ ਜਗ੍ਹਾ ਜਾ ਕੇ ਵਸਣ ਦਾ ਅਤੇ ਜੇ ਸਰਕਾਰ ਕੁਛ ਨਹੀਂ ਦੇਣੀ ਤਾਂ ਇੱਕ ਮੌਕਾ ਤਲਾਸ਼ ਕਰਨਾ ਹਰੇਕ ਦਾ ਅਧਿਕਾਰ ਆ। ਮੈਂ ਪਰ ਇਹਦੇ ਨਾਲ ਇੱਕ ਸਵਾਲ ਇਹ ਵੀ ਹੈ ਕਿ ਇਕਨੋਮੀ ਤੇ ਵੱਡਾ ਅਸਰ ਪੈ ਰਿਹਾ ਹੈ ਕਿ ਜੇ ਤੁਹਾਡੀ ਇਕਨੋਮੀ ਦੇ ਵਿੱਚ 22,000 ਕਰੋੜ ਰੁਪਏ ਹਰ ਸਾਲ ਜਾ ਰਿਹਾ ਹੈ ਕੋਈ ਇਨਕਮ ਜੋ 22-25,000 ਕਰੋੜ ਜਾ ਰਿਹਾ ਹੈਗਾ ਤਾਂ ਇਹ ਇਕਨੋਮੀ ਖੋਲੀ ਹੋਣੀ ਇੱਕ ਦਿਨ ਇਹ ਤਾਂ ਕਲੀਅਰ ਹੈਗਾ ਕਿਉਂਕਿ ਜਿਹੜੇ ਇੱਥੋਂ ਜਾ ਰਹੇ ਨੇ ਜਾਂ ਤਾਂ ਉਹ ਕੋਈ ਜ਼ਮੀਨ ਜਾਇਦਾਦ ਵੇਚਣਗੇ ਜਾਂ ਉਹ ਗਿਰਵੀ ਰੱਖਣਗੇ ਜਾਂ ਉਹ ਉਧਾਰੇ ਪੈਸੇ ਲੈਣਗੇ ਜਾਂ ਬੈਂਕ ਤੋਂ ਕਰਜ਼ਾ ਲੈਣਗੇ। ਹਰ ਪੇਰੈਂਟਸ ਆਪਣੀ ਜ਼ਮੀਨ ਵਿੱਚ ਜੋ 2 ਏਕੜ 3 ਏਕੜ ਆ ਛੋਟਾ ਕਿਸਾਨ ਆ ਉਹਦੀ ਪ੍ਰਾਇਓਰਟੀ ਉਹ ਕੈਨੇਡਾ ਉਹਦੀ ਪ੍ਰਾਇਓਰਟੀ ਕੈਨੇਡਾ ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ 25-30 ਲੱਖ ਰੁਪਏ ਖਰਚਾਂਗੇ ਸਾਡੇ ਸਾਰੇ ਪਰਿਵਾਰ ਦਾ ਜਿਹੜਾ ਭਵਿੱਖ ਹੈ ਉਹ ਮਤਲਬ ਅੱਗੇ ਉਜਵਲ ਹੈਗਾ ਜੇ ਸਾਡਾ ਬੱਚਾ ਕੈਨੇਡਾ ਜਾਂਦਾ ਹੈਗਾ ਅਤੇ ਇਹ ਚੀਜ਼ ਕਿਸੇ ਹੱਦ ਤੱਕ ਸੱਚ ਵੀ ਹੈਗੀ ਹੈ ਇਹ ਝੂਠ ਵੀ ਕੁਛ ਨਹੀਂ ਹੈਗਾ ਇਹਦੇ ਵਿੱਚ ਜੇ ਆਪਾਂ ਦੇਖਿਆ ਜਾਵੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਠੀਕ ਹੈ ਹਜੇ ਕੋਈ ਬਹੁਤੇ ਭਿਆਨਕ ਸਿੱਟੇ ਨਹੀਂ ਪਰ 10-20 ਸਾਲ ਬਾਅਦ ਵੱਡੇ ਭਿਆਨਕ ਸਿੱਟੇ ਕਿਉਂਕਿ ਕਲਚਰ ਦਾ ਫਰਕ ਪੈ ਜਾਣਾ ਪੰਜਾਬ ਦਾ ਜਿਹੜਾ ਹੁਣ ਕਲਚਰ ਆ ਉਹ ਕਲਚਰ ਰਹੂਗਾ ਨਹੀਂ ਜਦੋਂ ਪ੍ਰਵਾਸੀ ਹੋਰ ਇੱਥੇ ਆਉਣਗੇ ਤਾਂ ਚੇਂਜ ਹੁੰਦਾ ਨਾ ਕਲਚਰ ਤੁਹਾਡਾ ਸੱਭਿਆਚਾਰ ਆ ਤੁਹਾਡੀ ਰਹਿਣੀ ਸਹਿਣੀ ਹੈ ਤੁਹਾਡਾ ਹਰ ਚੀਜ਼ ਦਾ ਜਿਹੜਾ ਤੁਹਾਡੇ ਦਿਨ ਤਿਉਹਾਰ ਨੇ ਹੋਰ ਸਾਰੇ ਨੇ ਉਹ 'ਚ ਚੇਂਜ ਆਉਣੀ ਹੋ ਜਦੋਂ ਇੱਕ ਜਨਰੇਸ਼ਨ ਚੇਂਜ ਹੋ ਜਾਣੀ ਹੈ ਇੱਕ ਨਵੀਂ ਜਨਰੇਸ਼ਨ ਦੇ ਲੋਕ ਆ ਜਾਣੇ ਨੇ ਤਾਂ ਉਹ ਇੱਥੇ ਰੀਤੀ ਰਿਵਾਜ਼ ਉਹ 'ਚ ਚੱਲਣੇ ਸ਼ੁਰੂ ਹੋ ਜਾਣਗੇ ਪਰ ਗੱਲ ਇਹ ਹੈ ਵੀ ਅਸੀਂ ਇਹਦਾ ਸਹੀ ਹੱਲ ਕੀ ਹੋਊਗਾ ਅੱਜ ਤਾਂ ਕੈਨੇਡਾ ਲੈ ਰਿਹਾ ਮੈਂ ਇਹਦੀ ਗੱਲ ਅੱਗੇ ਕਰਦਾ ਪਿਆ ਜੇ ਅੱਜ ਸਪੋਜ਼ ਕਰੋ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਨੇ ਜਿਵੇਂ ਆਸਟ੍ਰੇਲੀਅਨ ਸਖਤੀ ਕਰਤੀ ਹੁਣ ਕੋਈ ਆਸਟ੍ਰੇਲੀਆ ਵੱਲ ਮੂੰਹ ਨਹੀਂ ਕਰਦਾ ਹੈਗਾ ਇਹ ਪੰਜਾਬ ਦੀ ਬਹੁਤ ਵੱਡੀ ਇੰਡਸਟਰੀ ਬਣ ਚੁੱਕੀ ਹੈਗੀ ਆਇਲਸ ਬਹੁਤ ਵੱਡੀ ਇੰਡਸਟਰੀ ਆਇਲਸ ਕਹਿ ਲਓ ਤੁਸੀਂ ਇਮੀਗ੍ਰੇਸ਼ਨ ਬਹੁਤ ਵੱਡੀ ਇੰਡਸਟਰੀ ਬਣ ਚੁੱਕੀ ਹੈ ਵੀ ਫਿਰ ਕੀ ਹੱਲ ਹੋ ਜਿਹੜੇ ਇੱਥੇ ਜਾਂ ਜਿਹੜੇ ਬੰਦੇ ਇੱਥੇ ਰਹਿ ਗਏ ਨੇ ਉਹਨਾਂ ਦਾ ਭਵਿੱਖ ਕੀ ਹੈ ਇਹ ਵੀ ਵਿਚਾਰਨ ਵਾਲੀ ਗੱਲ ਹੈ। ਅੱਛਾ ਹਾਲੇ ਤੱਕ ਤਾਂ ਸਾਨੂੰ ਇਹੀ ਲੱਗਦਾ ਕਿ ਜਿਹੜਾ ਕੈਨੇਡਾ ਸਾਂਭ ਰਿਹਾ ਉਹ ਚੰਗਾ ਕਿਉਂਕਿ ਕੈਨੇਡਾ 'ਚ ਜਾ ਕੇ ਸਾਡੇ ਬੱਚੇ ਨਾਲ ਤਾਂ ਪੜ੍ਹਾਈ ਕਰ ਲੈਂਦੇ ਨੇ ਨਾਲੇ ਕੰਮ ਕਰਨ ਲੱਗ ਜਾਂਦੇ ਨੇ ਨਾਲੇ ਕਰਜ਼ਾ ਵੀ ਲਾ ਦਿੰਦੇ ਨੇ ਫੀਸਾਂ ਵੀ ਤੈਅ ਕਰ ਲੈਂਦੇ ਨੇ ਫਿਰ ਉਹ ਤੋਂ ਬਾਅਦ ਉੱਥੇ ਪੱਕੇ ਵੀ ਹੋ ਜਾਂਦੇ ਨੇ ਕੁਦਨ ਉਹਦੀ ਜ਼ਿੰਦਗੀ ਜਿਹੜੀ ਸੌਖੀ ਹੋ ਜਾਂਦੀ ਸੌਖੀ ਹੋ ਜਾਂਦੀ ਹੈ ਅਤੇ ਹੁਣ ਵੀ ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਲੋਕ ਵੇਟ ਕਰ ਰਹੇ ਕਦੋਂ ਕੈਨੇਡਾ ਖੁੱਲ੍ਹੇ ਅਤੇ ਇਹ ਟਾਈਮ ਲੱਗੇਗਾ ਪਰ
ਜਿਹੜੀ ਬਿਮਾਰੀ ਨੇ ਫੈਲਣਾ ਨਾ, ਇਹ ਤਾਂ ਬਿਮਾਰੀ ਨੇ ਦੇ ਉਪਚਾਰ ਨਾਲ ਇਹ ਕੈਨੇਡਾ ਤੱਕ ਰਸਤਾ ਖੁੱਲ੍ਹਣਾ ਹੈਗਾ। ਅਸੀਂ ਲੋਕ ਜਲਦਬਾਜ਼ੀ ਨਾ ਕਰਨੀ, ਹਜੇ ਹੁਣ ਇਸ ਚੀਜ਼ ਨੂੰ ਟਾਈਮ ਲੱਗੂਗਾ। ਇਹ ਅਸੀਂ ਮੰਨ ਕੇ ਚੱਲੋ ਹਜੇ ਆਹ ਸਾਲ ਕੁਛ ਨਹੀਂ ਹੋਣਾ ਹੈ, ਚਾਹੇ ਏਜੰਟਸ ਨੇ ਤੁਹਾਨੂੰ ਗੁੰਮਰਾਹ ਕਰ ਰਹੇ ਆ, ਨਹੀਂ ਕਰ ਰਹੇ ਹੈਗੇ, ਤੁਸੀਂ ਕੈਨੇਡੀਅਨ ਵੈਬਸਾਈਟ 'ਤੇ ਜਾ ਕੇ, ਜਿਹੜੀ ਸਰਕਾਰ ਦੀ ਵੈਬਸਾਈਟ 'ਤੇ ਜਾ ਕੇ ਪੜ੍ਹੋ, ਉੱਥੇ ਐਕਚੁਅਲ ਸਹੀ ਇਨਫੋਰਮੇਸ਼ਨ ਹੈ। ਮੈਂ ਰੋਜ਼ ਦੇਖਦਾ ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਕੋਈ ਕਹਿੰਦਾ ਖੁੱਲ੍ਹਣ ਲੱਗਿਆ ਕਿ ਉਹਨਾਂ ਨੇ ਬਿਮਾਰੀ ਨਹੀਂ ਲੈਣੀ ਹੈਗੀ। ਕੈਨੇਡਾ ਕੈਨੇਡਾ ਦੀ ਜਿਹੜੀ ਇਕਾਨਮੀ ਦਾ, ਅਸੀਂ 2% ਸਟੂਡੈਂਟ ਨੇ, ਅਸੀਂ ਰੌਲਾ ਪਾ ਰਹੇ ਹਾਂ ਵੀ ਉੱਥੇ ਸਟੂਡੈਂਟ ਦਾ ਬਹੁਤ ਪ੍ਰਭਾਵ ਆ। ਉਹ ਸਟੂਡੈਂਟ ਇਸ ਲਈ ਲੈ ਰਹੇ ਵੀ ਤੁਹਾਡੇ ਕੋਲ ਯੂਥ ਲੈ ਰਹੇ, ਮੈਂ ਤੁਹਾਨੂੰ ਦੱਸਿਆ ਨਾ ਕਿਸੇ ਦੇਸ਼ ਦੀ ਨਹੀਂ ਰੱਖਣੀ ਆ, ਤਾਂ ਯੁਵਾ ਲੋਕ ਚਾਹੀਦੇ ਨੇ, ਕੰਮ ਲੈਂਦੇ ਨੇ ਉਹ ਇਸ ਸੈਂਸ ਇਸ ਮੰਤਰ ਨੂੰ ਲੈ ਰਹੇ ਵੀ ਦੇਖੋ ਇਹਨਾਂ ਨੂੰ ਆਪਣੇ ਹਿਸਾਬ ਨਾਲ ਡਿਵੈਲਪ ਕਰਾਂਗੇ। ਇੱਥੇ ਕਲਚਰ ਦੇ ਹਿਸਾਬ ਨਾਲ ਯੰਗ ਬੰਦਾ ਆਊਗਾ, 4-5 ਸਾਲ 'ਚ ਕਲਚਰ ਸਮਝੂਗਾ, ਨਾਲੇ ਉਹ ਪੈਸੇ ਲੈ ਕੇ ਆਊਗਾ, ਠੀਕ ਹੈ। ਉਹ ਪੈਸਾ ਉਹਨਾਂ ਲਈ ਮੈਟਰ ਨਹੀਂ ਹੈਗਾ, ਉੱਥੇ ਦੇ ਹਿਸਾਬ ਨਾਲ ਡਿਵੈਲਪ ਕਰਨਾ ਬੱਚੇ ਨੂੰ, ਇੱਕ ਵਧੀਆ ਸਕਿੱਲ ਬੰਦਾ ਪੈਦਾ ਕਰਨਾ, ਇੱਕ ਯੁਵਾ ਬੰਦਾ ਪੈਦਾ ਕਰਨਾ, ਜੋ ਦੇਸ਼ ਦੇ ਦੀ ਆਰਥਿਕ ਤਰੱਕੀ ਲਈ, ਦੇਸ਼ ਦੀ ਤਰੱਕੀ ਲਈ ਉਹ ਇੱਕ ਯੋਗਦਾਨ ਪਾ ਸਕੇ। ਉਹਨਾਂ ਨੂੰ ਯੂਥ ਚਾਹੀਦਾ ਹੈਗਾ ਜਿਹੜਾ ਉਹਨਾਂ ਦੇ ਹਿਸਾਬ ਨਾਲ ਪੜ੍ਹ ਜੂਗਾ ਉੱਥੇ ਸਿਸਟਮ ਦੇ ਹਿਸਾਬ ਨਾਲ, ਅਤੇ ਉਹ ਸਿਸਟਮ ਦੇ ਹਿਸਾਬ ਨਾਲ ਕੇ ਕੰਮ ਕਰੂਗਾ। ਪਰ ਇੱਥੇ ਤਾਂ ਅਸੀਂ ਇਹ ਸੋਚਦੇ ਹਾਂ ਵੀ 2% ਪੂਰੀ ਜੀਡੀਪੀ ਦੀ ਇਕਾਨਮੀ 2% 2% ਕੈਨੇਡਾ ਲਈ ਕੀ ਹੈਗੀ ਆ, ਉਹ ਵੱਡੇ ਸਰੋਤ ਨੇ, ਬਹੁਤ ਇਨਕਮ ਸਰਕਾਰਾਂ ਨੇ, ਸਾਡੇ ਵਰਗੇ ਸਾਡੇ ਦੇਸ਼ ਦੀ ਭੁੱਖੇ ਨਹੀਂ ਸਰਕਾਰਾਂ ਨਹੀਂ ਹੈਗੀਆਂ। ਸ਼ਾਇਦ ਸਾਡੇ ਪੋਲੀਟੀਸ਼ੀਅਨ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜਾ ਲੁੱਟ ਕੇ ਖਾ ਰਹੇ ਹਾਂ ਉਹ ਪੰਜਾਬ ਪੰਜਾਬ ਹੀ ਨਹੀਂ ਰਹਿਣਾ ਹੈਗਾ ਆਉਣ ਵਾਲੇ ਸਮੇਂ 'ਚ। ਸਤਿ ਸ਼੍ਰੀ ਅਕਾਲ। ਜੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ੇ 'ਤੇ ਜਾਣਾ ਚਾਹੁੰਦੇ ਹੋ ਪਰ ਆਇਲਸ ਵਿੱਚ ਓਵਰਆਲ ਤਾਂ 6 ਆ ਗਏ, ਇੱਕ ਵਿੱਚ 5.5 ਬੈਂਡ ਕਰਕੇ ਡਰਦੇ ਹੋ, ਜਾਂ ਕੈਨੇਡਾ ਦਾ ਸਟੂਡੈਂਟ ਵੀਜ਼ਾ ਰਿਫਿਊਜ਼ ਕਰਵਾ ਬੈਠੇ ਹੋ, ਜਾਂ ਸਟੱਡੀ ਗੈਪ ਜ਼ਿਆਦਾ ਹੋਣ ਕਰਕੇ ਸੋਚਦੇ ਹੋ ਕਿ ਕਿਤੇ ਰਿਫਿਊਜ਼ਲ ਨਾ ਆ ਜਾਵੇ, ਤਾਂ ਅੱਜ ਹੀ ਪਿਰਾਮਿਡ ਈ ਸਰਵਿਸਿਜ਼ ਨੂੰ ਮਿਲੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਸਾਕਾਰ ਕਰੋ।